ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਦੇ ਵਿੱਚ। ਦੋਸਤੋ, ਅੱਜ ਮੈਂ ਤੁਹਾਡੇ ਲਈ ਇੱਕ ਅਜਿਹੇ ਪਲਾਂਟ ਦੀ ਜਾਣਕਾਰੀ ਲੈ ਕੇ ਆਇਆ ਹਾਂ ਜਿਸ ਨੂੰ ਕਿ ਨਰਸਰੀ ਦੇ ਵਿੱਚ ਬਹੁਤ ਮਹਿੰਗਾ ਮਿਲਦਾ ਹੈ, ਜੋ ਕਿ ਅਤੇ ਉਹ ਪਲਾਂਟ ਅੱਜ ਕੱਲ੍ਹ ਬਹੁਤ ਟਰੈਂਡਿੰਗ ਚੱਲ ਰਿਹਾ YouTube ਤੇ। ਬਹੁਤ ਕੋਸਟਲੀ ਵੀ ਮਿਲਦਾ ਹੈ ਤੇ ਬਹੁਤ ਈਜ਼ੀ ਐਂਡ ਗਰੋ ਪਲਾਂਟ ਹੈ ਦੋਸਤੋ। ਉਹ ਪਲਾਂਟ ਹੈ ਸਨੇਕ ਪਲਾਂਟ। ਇਹ ਦੇਖ ਸਕਦੇ ਹੋ ਤੁਸੀਂ ਮੇਰੇ ਕੋਲ ਕਿੰਨੇ ਬੜੇ ਗਮਲੇ ਤੇ 20 ਇੰਚ ਦੇ ਗਮਲੇ ਦੇ ਵਿੱਚ ਇਹ ਸਨੇਕ ਪਲਾਂਟ ਲੱਗਾ ਹੋਇਆ ਹੈ। ਇਸ ਦੀ ਹਾਈਟ ਵੀ 6-7 ਫੁੱਟ ਹੋ ਗਈ ਹੈ। ਤੁਸੀਂ ਇਸ ਦੀ ਪ੍ਰੈਪੋਗੇਸ਼ਨ ਦੀ ਵੀਡੀਓ ਵੀ ਦੇਖ ਸਕਦੇ ਹੋ। ਮੈਂ ਉੱਪਰ ਆਈ ਬਟਨ ਤੇ ਉਸ ਦਾ ਲਿੰਕ ਦੇ ਦਿਆਂਗਾ ਦੋਸਤੋ। ਇਹ ਹੈ ਸਨੇਕ ਪਲਾਂਟ। ਇਹ ਬਹੁਤ ਘੱਟੋ ਘੱਟ ਇਹ 100 ਤੋਂ ਉੱਪਰ ਇਸ ਦੀਆਂ ਪ੍ਰਜਾਤੀਆਂ ਹਨ। 100 ਤੋਂ ਜ਼ਿਆਦਾ ਪ੍ਰਜਾਤੀਆਂ ਦਾ ਸਨੇਕ ਪਲਾਂਟ ਹੁੰਦਾ ਹੈ। ਦੇਖ ਸਕਦੇ ਹੋ ਇਸ ਤਰ੍ਹਾਂ ਦਾ ਵੀ ਹੈ। ਇਹ ਡਵਾਰਫ ਵੈਰਾਈਟੀ ਹੈ, ਇਹ ਸਨੇਕ ਵਾਲੀ ਵੈਰਾਈਟੀ ਹੈ, ਇਹ ਸਿਲੰਡਰਾਕਾਰ ਵੈਰਾਈਟੀ ਹੈ ਇਸ ਦੀ। ਠੀਕ ਹੈ ਦੋਸਤੋ, ਇਸ ਨੂੰ ਸੈਂਸੀਵੇਰੀਆ ਵੀ ਕਿਹਾ ਜਾਂਦਾ ਹੈ। ਜਦੋਂ ਨਾਸਾ ਨੇ 10 ਬੂਟੇ ਅਜਿਹੇ ਰਿਕਮੈਂਡ ਕੀਤੇ ਸੀ ਜੋ ਕਿ ਦਿਨ ਰਾਤ ਆਕਸੀਜਨ ਦਿੰਦੇ ਹਨ, ਸਭ ਤੋਂ ਜ਼ਿਆਦਾ ਆਕਸੀਜਨ ਦਿੰਦੇ ਹਨ ਅਤੇ ਸਭ ਤੋਂ ਜ਼ਿਆਦਾ ਜੋ ਟੌਕਸਿਕ ਗੈਸਾਂ ਹੁੰਦੀਆਂ ਹਨ ਉਸ ਨੂੰ ਪਿਓਰੀਫਾਇਰ ਕਰਦੇ ਹਨ, ਏਅਰ ਨੂੰ ਪਿਓਰੀਫਾਇਰ ਕਰਦੇ ਹਨ। ਉਸ ਲਿਸਟ ਦੇ ਵਿੱਚ ਇਸ ਦਾ ਪਹਿਲਾ ਨੰਬਰ ਸੀ ਸਨੇਕ ਪਲਾਂਟ ਦਾ। ਉਸ ਤੋਂ ਬਾਅਦ ਉਸ ਲਿਸਟ ਤੋਂ ਬਾਅਦ ਹੀ ਇਹ ਪਲਾਂਟ ਟਰੈਂਡਿੰਗ ਦੇ ਵਿੱਚ ਚੱਲਣ ਲੱਗ ਪਿਆ ਹੈ। ਬਹੁਤ ਜ਼ਿਆਦਾ ਇਸ ਪਲਾਂਟ ਦੀ ਡਿਮਾਂਡ ਹੈ ਨਰਸਰੀ ਦੇ ਵਿੱਚ। ਅਗਰ ਤੁਸੀਂ ਇਸ ਨੂੰ ਬਾਏ ਕਰਦੇ ਹੋ ਤੇ ਤੁਹਾਨੂੰ ਕਾਸਟਲੀ ਵੀ ਮਿਲਦਾ ਹੈ। ਅਗਰ ਤੁਹਾਨੂੰ ਮੈਂ ਇਸ ਦੀ ਪਹਿਲਾਂ ਪ੍ਰਾਈਸ ਦੀ ਬਾਰੇ ਦੱਸ ਦੇਵਾਂ ਤਾਂ ਠੀਕ ਹੈ ਦੋਸਤੋ। ਇਹ ਜੋ ਸਿਲੰਡਰਾਈ ਸਨੇਕ ਹੁੰਦਾ ਹੈ ਇਹ ਮੈਨੂੰ ਨਰਸਰੀ ਤੋਂ 300 ਰੁਪੀਜ਼ ਦਾ ਮਿਲਿਆ ਹੈ। ਇਸ ਦੇ ਵਿੱਚ ਇਸ ਦੇ 2 ਇਸ ਤਰ੍ਹਾਂ ਦੇ ਪਪਸ ਨਿਕਲੇ ਹੋਏ ਸਨ ਜੋ ਕਿ ਮੈਂ ਅਲੱਗ ਕਰਕੇ 2 ਨਵੇਂ ਪਲਾਂਟ ਬਣਾ ਲਏ ਹਨ। ਇਸ ਤਰ੍ਹਾਂ ਦਾ ਹੁੰਦਾ ਹੈ। 300 ਰੁਪਏ ਦਾ ਮਿਲਿਆ ਸੀ ਮੈਨੂੰ ਨਰਸਰੀ ਤੋਂ। ਅਗਰ ਗੱਲ ਕਰਾਂ ਤਾਂ ਮੈਂ ਇਹ ਜੋ ਡਵਾਰਫ ਵਾਲਾ ਹੈ ਇਹ ਦੇਖ ਸਕਦੇ ਹੋ। ਇਸ ਦੀ ਗਰੋਥ ਦੇਖੋ ਤੁਸੀਂ, ਨਏ 2-2 3-3 ਪੱਤੇ ਨਿਕਲ ਰਹੇ ਹਨ। ਹੁਣ ਇਸ ਦਾ ਗਰੋਇੰਗ ਟਾਈਮ ਚੱਲ ਰਿਹਾ ਹੈ। ਇਹ ਇੱਕ ਇਸ ਦਾ ਛੋਟਾ ਜਿਹਾ ਟੁੱਟ ਗਿਆ ਸੀ ਪੱਤਾ, ਉਸ ਤੋਂ ਵੀ ਮੈਂ ਗਰੋ ਕੀਤਾ। ਪੱਤੇ ਤੋਂ ਵੀ ਈਜ਼ੀਲੀ ਗਰੋ ਹੋ ਜਾਂਦਾ ਹੈ ਪਲਾਂਟ। ਇੱਕ ਇਹ ਪਲਾਂਟ ਹੈ, ਇਹ ਜੋ ਡਵਾਰਫ ਵਾਲਾ ਹੈ 100 ਰੁਪੀਜ਼ ਦਾ ਤੁਹਾਨੂੰ ਨਰਸਰੀ ਤੋਂ ਮਿਲ ਜਾਏਗਾ। ਇਹ ਵੈਰੀਗੇਟਡ ਜੋ ਹੁੰਦਾ ਹੈ ਇਹ ਵੀ ਥੋੜ੍ਹਾ ਕੋਸਟਲੀ ਹੈ। 300 ਰੁਪਏ ਦਾ ਇਹ ਵੀ ਮੈਨੂੰ ਮਿਲਿਆ ਸੀ ਨਰਸਰੀ ਤੋਂ। ਇਸ ਤਰ੍ਹਾਂ ਦਾ ਹੁੰਦਾ ਹੈ। ਇਹ ਵੈਰੀਗੇਸ਼ਨ ਹੁੰਦੀ ਹੈ ਇਸ ਦੇ ਪੱਤਿਆਂ ਦੇ ਵਿੱਚ, ਸਾਈਡ 'ਤੇ ਯੈਲੋ ਔਰ ਵਿਚਕਾਰ 'ਤੇ ਗ੍ਰੀਨ। ਔਰ ਜੋ ਇਹ ਵਾਲਾ ਹੁੰਦਾ ਹੈ ਜਿਸ ਨੂੰ ਨੋਰਮਲ ਸਨੇਕ ਪਲਾਂਟ ਬਲੈਕ ਵਾਲਾ ਕਹਿੰਦੇ ਹਨ, ਇਹ ਥੋੜ੍ਹਾ ਲੰਬਾ ਚਲਾ ਜਾਂਦਾ ਹੈ 6-6 ਫੁੱਟ ਦਾ। ਇਹ ਤੁਹਾਨੂੰ ਤੁਸੀਂ ਅਗਰ ਨਰਸਰੀ ਤੋਂ ਲੈਣ ਜਾਓਗੇ ਤੁਹਾਨੂੰ ਇੱਕ ਪਲਾਂਟ 100 ਰੁਪੀਜ਼ ਦਾ ਮਿਲੇਗਾ। ਜੋ ਨਰਸਰੀਆਂ ਹੋਲਸੇਲ 'ਚ ਪਲਾਂਟ ਦਿੰਦੀਆਂ ਨੇ ਉਸ ਦਾ ਰੇਟ ਹੈ। ਵੈਸੇ ਤਾਂ ਇਹ ਥੋੜ੍ਹੇ ਮਹਿੰਗੇ ਹੁੰਦੇ ਹਨ ਪਲਾਂਟ। ਚਲੋ ਦੋਸਤੋ, ਹੁਣ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਮੈਂ ਵੀਡੀਓ ਸਟਾਰਟ ਕਰਦਾ ਹਾਂ। ਸਭ ਤੋਂ ਪਹਿਲਾਂ ਤਾਂ ਸਨੇਕ ਪਲਾਂਟ ਦੇ ਲਈ ਮਿੱਟੀ ਦੀ ਗੱਲ ਕਰਦੇ ਹਾਂ। ਇਸ ਦੇ ਲਈ ਮਿੱਟੀ ਜੋ ਤੁਹਾਨੂੰ ਚਾਹੀਦੀ ਹੈ ਉਹ ਵੈਲ ਡਰੇਨ ਚਾਹੀਦੀ ਹੈ, ਭੁਰਭੁਰੀ ਮਿੱਟੀ ਚਾਹੀਦੀ ਹੈ ਜਿਸ ਦੇ ਵਿੱਚ ਅਗਰ ਜ਼ਿਆਦਾ ਟਾਈਮ ਪਾਣੀ ਨਾ ਖੜਾ ਰਹੇ, ਕਿਉਂਕਿ ਇਸ ਨੂੰ ਜ਼ਿਆਦਾ ਪਾਣੀ ਦੀ ਜ਼ਰੂਰਤ ਨਹੀਂ ਹੁੰਦੀ ਹੈ। ਹੁਣ ਗਮਲੇ ਦੀ ਗੱਲ ਕਰਾਂ ਤਾਂ ਦੋਸਤੋ, ਗਮਲਾ ਹਮੇਸ਼ਾ ਤੁਸੀਂ ਪਲਾਂਟ ਦੇ ਸਾਈਜ਼ ਦਾ ਅਗਰ ਲੈਣਾ ਹੈ। ਅਗਰ ਤੁਹਾਡਾ ਪਲਾਂਟ, ਇਹ ਦੇਖੋ ਇਹ ਮੇਰਾ ਪਲਾਂਟ ਮੀਡੀਅਮ ਹੈ ਤੇ ਇਸ ਦੇ ਲਈ ਮੈਂ ਜੋ ਹੈ 10 ਇੰਚ ਦਾ ਗਮਲਾ ਲਿਆ ਹੈ। ਇਹ ਮੇਰਾ ਪਲਾਂਟ ਛੋਟਾ ਹੈ, ਇਸ ਦੇ ਲਈ ਮੈਂ 6 ਇੰਚ ਦਾ ਗਮਲਾ ਲਿਆ ਹੈ। ਇਹ ਬੇਬੀ ਪਲਾਂਟਸ ਹਨ, ਇਸ ਦੇ ਲਈ 4 ਤੋਂ 5 ਇੰਚ ਦੇ ਗਮਲੇ ਲਏ ਹਨ। ਕਿਉਂਕਿ ਅਗਰ ਜ਼ਿਆਦਾ ਵੱਡਾ ਗਮਲਾ ਲਵਾਂਗੇ ਤਾਂ ਦੋਸਤੋ ਪਲਾਂਟ ਦੀਆਂ ਜੋ ਜੜ੍ਹਾਂ ਹਨ ਉਹ ਹਮੇਸ਼ਾ ਗਿੱਲੀਆਂ ਰਹਿਣਗੀਆਂ, ਮਿੱਟੀ ਹਮੇਸ਼ਾ ਗਿੱਲੀ ਰਹੇਗੀ ਅਤੇ ਤੁਹਾਡਾ ਪਲਾਂਟਸ ਫੰਗਸ ਤੋਂ ਰੂਟ ਰੋਟ ਹੋ ਕੇ ਮਰ ਜਾਵੇਗਾ। ਇਹ ਦੇਖ ਸਕਦੇ ਹੋ ਤੁਸੀਂ, ਇਸ ਨੂੰ ਵੀ ਮੈਂ ਛੋਟੇ ਪਲਾਂਟ ਦੇ ਵਿੱਚ ਹੀ ਲਗਾਇਆ ਹੈ। ਹੁਣ ਗੱਲ ਕਰਾਂ ਇਸ ਦੇ ਜੋ ਰੱਖ ਰਖਾਵ ਦੀ ਦੋਸਤੋ, ਇਸ ਨੂੰ ਡਾਇਰੈਕਟ ਸਨਲਾਈਟ ਦੇ ਵਿੱਚ ਨਾ ਰੱਖੋ। ਡਾਇਰੈਕਟ ਸਨਲਾਈਟ ਦੇ ਵਿੱਚ ਰੱਖਣ ਦੇ ਨਾਲ ਇਹ ਦੇਖੋ ਤੁਸੀਂ ਰਿਜ਼ਲਟ ਉਸਦਾ, ਇਸ ਤਰ੍ਹਾਂ ਦਾ ਇਸ ਦੇ ਪੱਤੇ ਜਲ ਜਾਣਗੇ। ਇਹ 2-3 ਦਿਨ ਸਨਲਾਈਟ ਦੇ ਵਿੱਚ ਰਹਿ ਗਿਆ ਧੁੱਪ ਦੇ ਵਿੱਚ। 33 ਸਾਡੇ ਹਾਲੇ ਤੱਕ ਟੈਂਪਰੇਚਰ ਇੱਥੇ 33 ਤੋਂ 34 ਡਿਗਰੀ ਹੈ, ਉਸ ਦੇ ਵਿੱਚ ਹੀ ਇਸ ਦੇ ਪੱਤੇ ਜਲਣ ਲੱਗ ਪਏ ਹਨ। ਇਹ ਦੇਖੋ, ਠੀਕ ਆ ਜੀ। ਹੁਣ ਗੱਲ ਕਰਾਂ ਇਸ ਨੂੰ ਪਾਣੀ ਉਦੋਂ ਹੀ ਦੇਣਾ ਹੈ ਤੁਸੀਂ ਜਦੋਂ ਇਸ ਦੀ ਮਿੱਟੀ ਬਿਲਕੁਲ ਸੁੱਕ ਜਾਵੇ। ਇਹ ਦੇਖ ਸਕਦੇ ਹੋ ਤੁਸੀਂ, ਇਸ ਦੇ ਵਿੱਚ ਫਰਟੀਲਾਈਜ਼ਰ ਜ਼ਿਆਦਾ ਨਹੀਂ ਦੇਣਾ ਹੈ। ਜੋ ਫਰਟੀਲਾਈਜ਼ਰ ਦੇਣਾ ਵੀ ਹੈ ਤੁਸੀਂ DAP ਦੇ ਦਾਣੇ ਦੇ ਸਕਦੇ ਹੋ। ਨਾਲ ਇਹ ਮੈਂ ਜੋ ਸੀਵੀਡ ਫਰਟੀਲਾਈਜ਼ਰ ਹੈ ਉਸ ਨੂੰ ਦਿੱਤਾ ਹੋਇਆ ਹੈ। ਇਸ ਦਾ ਸੀਵੀਡ ਫਰਟੀਲਾਈਜ਼ਰ ਤੁਸੀਂ YouTube ਤੋਂ ਵੀ ਸਰਚ ਮਾਰ ਕੇ ਦੇਖ ਸਕਦੇ ਹੋ ਉਸਦੇ ਫਾਇਦੇ ਕੀ ਹੁੰਦੇ ਹਨ। ਜੋ ਵੀ ਤੁਸੀਂ ਖਾਦ ਦਿੰਦੇ ਹੋ ਆਪਣੇ ਪਲਾਂਟ ਨੂੰ,
ਇਹ ਖਾਦ ਨੂੰ ਜੜ੍ਹਾਂ ਤੱਕ ਈਜ਼ੀਲੀ ਪਹੁੰਚਾਉਂਦਾ ਹੈ ਤੇ ਇਸ ਦੇ ਵਿੱਚ ਬਹੁਤ ਜ਼ਿਆਦਾ ਮਾਈਕਰੋ ਨਿਊਟ੍ਰੀਐਂਟ ਹੁੰਦੇ ਹਨ। ਸਮਝ ਲਓ ਤੁਸੀਂ ਇਹ ਪਲਾਂਟ ਦਾ ਲਿਵਰ ਟੌਨਿਕ ਹੈ ਸੀਵੀਡ ਫਰਟੀਲਾਈਜ਼ਰ। ਤੇ ਦੋਸਤੋ ਇਸ ਨੂੰ ਤੁਸੀਂ ਆਪਣੇ ਰੂਮ ਦੇ ਵਿੱਚ ਵੀ ਲਗਾ ਸਕਦੇ ਹੋ, ਬਟ ਰੂਮ ਦੇ ਵਿੱਚ ਵੀ ਉਸ ਜਗ੍ਹਾ ਤੇ ਲਗਾਉਣਾ ਹੈ ਜਿਵੇਂ ਕੋਈ ਖਿੜਕੀ ਹੋਵੇ ਜਿੱਥੇ ਸੂਰਜ ਦੀ ਇਨਡਾਇਰੈਕਟ ਲਾਈਟ ਆਉਂਦੀ ਹੋਵੇ। ਬਿਲਕੁਲ ਅੰਧੇਰੇ ਕਮਰੇ ਦੇ ਵਿੱਚ ਨਹੀਂ ਲਗਾ ਦੇਣਾ। ਇਹ ਬਹੁਤ ਅੱਛਾ 에ਅਰ ਪਿਉਰੀਫਾਇਰ ਪਲਾਂਟ ਹੈ। ਅਗਰ ਤੁਸੀਂ ਕਮਰੇ ਦੇ ਵਿੱਚ 4 ਤੋਂ 5 ਪਲਾਂਟ ਲਗਾਓਗੇ, ਅਗਰ ਤੁਹਾਡੇ ਸਰੀਰ ਦੇ ਵਿੱਚ ਕੋਈ ਐਲਰਜੀ ਵੀ ਹੈ, ਇਹ ਉਸ ਐਲਰਜੀ ਨੂੰ ਵੀ ਠੀਕ ਕਰਨੇ ਵਿੱਚ ਤੁਹਾਡੀ ਸਹਾਇਤਾ ਕਰਦਾ ਹੈ। ਬਹੁਤ ਸਾਰੀਆਂ ਇਹ ਜੋ ਗੈਸਾਂ ਹੁੰਦੀਆਂ ਨੇ, ਬੈਂਜਮਿਨ ਗੈਸ, ਟੌਕਸਿਕ ਗੈਸਾਂ, ਠੀਕ ਆ ਜੀ, ਉਹਨਾਂ ਨੂੰ ਇਹ ਸਾਫ਼ ਕਰਦਾ ਹੈ, ਪਿਓਰ ਕਰਦਾ ਹੈ, ਪਿਓਰ ਕਰਕੇ ਤੁਹਾਨੂੰ ਆਕਸੀਜਨ ਦਿੰਦਾ ਹੈ। ਇਸ ਲਈ ਦੋਸਤੋ ਇਹ ਸਭ ਤੋਂ ਬੈਸਟ ਇਨਡੋਰ ਪਲਾਂਟ ਹੈ। ਇਸ ਨੂੰ ਤੁਸੀਂ ਆਪਣੇ ਘਰ ਵਿੱਚ ਈਜ਼ੀਲੀ ਗਰੋ ਕਰ ਸਕਦੇ ਹੋ, ਪ੍ਰੈਪੋਗੇਟ ਵੀ ਕਰ ਸਕਦੇ ਹੋ। ਇਸ ਦਾ ਇੱਕ ਪੱਤਾ ਤੋੜ ਕੇ ਉਸ ਨੂੰ ਨਾਰਮਲੀ ਮਿੱਟੀ ਦੇ ਵਿੱਚ ਲਗਾ ਦਿਓ ਤੇ ਇਸ ਦਾ ਨਵਾਂ ਪਲਾਂਟ ਬਣ ਜਾਵੇਗਾ। ਮੇਰੇ ਕੋਲ ਬਹੁਤ ਸਾਰੇ ਸਨੇਕ ਪਲਾਂਟ ਹਨ ਦੋਸਤੋ, ਉਸ ਸਾਈਡ ਵੀ ਮੈਂ ਲਗਾਏ ਹੋਏ ਹਨ, ਗਰੋਇੰਗ ਬੈਗ ਦੇ ਵਿੱਚ ਵੀ ਲਗਾਏ ਹੋਏ ਹਨ। ਦੋਸਤੋ ਅਗਰ ਇਹ ਮੇਰੀ ਵੀਡੀਓ ਤੁਹਾਨੂੰ ਅੱਛੀ ਲੱਗੀ ਹੋਵੇ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਥੈਂਕ ਯੂ।